तुसी देख रहे हो विनिंग पंजाब टीवी का स्पैशल प्रोग्राम सवेर सांझ ते तुहाडे नाल आ गुरप्रीत सिंह चट्ठा चर्चा करांगे हुण तक दीआं मुख खबरां दे उत्ते सियासी खबरां दे उत्ते। सब तो पहला कांग्रेस पार्टी दे वल्लों सियासी उम्मीदवारां दी लिस्ट जारी होण तो बाद कैप्टन अमरिंदर सिंह नूं किस गल दा डर सताउण लग्गिआ इस ते चर्चा करांगे ते नाल ही डेरा सच्चा सौदा इस वार 22 दीआं चोणां दे विच किस पार्टी नूं समर्थन देण जा रिहा है उस ते भी चर्चा होएगी ते नाल ही संयुक्त किसान मोर्चे ने संयुक्त समाज मोर्चे नालों नाता क्यों तोड़ दिता है इस पर भी चर्चा करांगे। तो इस चर्चा के साडे नाल शामिल ने प्रोफेसर मनजीत सिंह अणखी। अणखी साहब प्रोग्राम च निघा स्वागत है जी, जी आयां नूं बहुत बहुत शुक्रिया जी। लंबे समय तो अणखी साहब जिस दी उड़ीक सीगी कि कांग्रेस के वलों पहली लिस्ट कदों जारी होनी है तो बीते दिन जिहड़ी लिस्ट जारी की गई है तो उस तो बाद कैप्टन अमरिंदर सिंह जिहड़े कि वह भी कांग्रेस पार्टी चों ही छड्ड के गए सन तो उन्होंने हुण डर किस चीज़ का लग रहा है? गुरप्रीत इस तरह है कि जदों कैप्टन अमरिंदर सिंह हुणी कांग्रेस पार्टी तो अलग हुई तो उन्होंने बहुत ज़्यादा हमायती जिहड़े सन वह कांग्रेस पार्टी के मंत्री विधायक सन समर्थक सन उन्होंने वफादार किसी ने वफादारी नहीं निभाई कि इतों तक महाराणी परमीत कौर माफ करना परमीत कौर हुणी भी उन्होंने नाल चले नहीं तो खैर उस तो मगर कैप्टन अमरिंदर सिंह उन्होंने अपनी जी पार्टी वक्री बनाई तो उन्होंने यह दावा किया कि जो चोन जाबता लगेगा तो देखियो कि मेरे नाल किन्ने वड्डे पद्धर च कांग्रेस की टुट भज मेरे नाल लीडर होणगे। पर कैप्टन अमरिंदर सिंह उन्होंने यह एक मन च सी उन्हां दी कि जेकर कल नूं जिहड़े बंदे नूं टिकटां नहीं मिलणगियां वह बंदे सारे मेरे नाल आ जाणगे जां मेरे नाल कांग्रेस पार्टी के वड्डी पद्धर से जिहड़े विधायक ने जां मंत्री ने साबका जिहड़े रह चुके ने जुड़ सकते हैं चोन जाबते तों बाद। चोन जाबता भी लग गया फिर भी कोई नहीं गया कांग्रेस पार्टी के विचों। कांग्रेस पार्टी के विचों किसी भी बंदे ने कैप्टन अमरिंदर सिंह नाल जाण दी बजाए भाजपा के विच जाना मरासम समझा जिवें उन्हां दे इक कट्टड़ जिहड़े समर्थक सरां दलजीत सिंह सोढ़ी वह उन्हां नाल नहीं गए वह भाजपा चले गए। फतेहजंग सिंह बाजवा जिहड़े सन वह कैप्टन की कांग्रेस पार्टी च नहीं गए भाजपा च चले गए। खैर यह पर कैप्टन अमरिंदर सिंह उन्होंने यह उस तो मगरों की जो लिस्ट जारी होनी है तो शायद जिहड़े उन्होंने समर्थक रहे उन्होंने खाते च जिहड़े कैबिनेट मंत्री या विधायक रहे शायद उन्होंने टिकटा ना मिले। पर यह जी सियासी उम्मीदवार की लिस्ट जी कांग्रेस पार्टी ने कल जारी की है ये किसी की कोई ज्यादातर यहोजा प्रभाव नजर नहीं आया कि जो कैप्टन अमरिंदर सिंह ने हमायत टारगेट किया भी बल्कि सारियां नूं ही जिहड़ियां टिकटां जिहड़ियां पुराने विधायकां नूं पुराने मंत्रियां नूं टिकटां जिहड़ियां दित्तियां गईयां जे कटियां गईयां तां तीन चार दियां कटियां गईयां तां जिला संबंधी पहलां वी इह रौला सी कि इहनां दियां टिकटां कटियां जा सकदियां उह कट दित्तियां गईयां तां सब तों वड्डा हुण कैप्टन अमरिंदर सिंह नूं इह जिहड़ी चिंता आ कि हुण उह जिस तरीके नाल सोचदे सी कि शायद जिहड़ी कांग्रेस दी अंदरूनी टुट भज दा उह लाभ लै सकण जां उहनां दी पार्टी पंजाब लोक कांग्रेस पार्टी विच शामिल हो के उह कांग्रेस नूं हरावणगे जां कांग्रेस नूं हराउण दे समर्थ होणगे। हुण उन्होंने वो जो सुपने पूरे होंगे दिखाई नहीं दे रहे क्योंकि सियासी उम्मीदवार आप अपने खेतर के वह अं कह सकते कि सरकार उम्मीदवार ने जो एक चंगी फाइट दे सकते हैं या पहला विधायक ने हूँ भी विधायक ने। सो कैप्टन अमरिंदर सिंह उन्होंने दावे की जी हवा जी निकल गई है हूँ जी कैप्टन अमरिंदर सिंह की जी नज़र आने बाकी 29 विधायक जी 29 जिन्हें कि बाकी बचते जिन्हों के आलानना उन्होंने उत्ते टिकी है हुण उन्हां दे विचों ज्यादा नत्तियां दे विचों जिहड़े ज्यादा बंदे ने उन्हां दे विचों कईआं दी टिकटां कट्टियां वी जाणियां ने कईआं दी थां ते नवे उम्मीदवार आउणे ने मतलब उन्हां संबंध सीटां दे संबंधी कि जदों इक तों वध दावेदार ने हुण इन्हां 29 उम्मीदवारां दे उत्ते जां इन्हां 29 सीटां दे उत्ते जिन्हां दे उत्ते अजे तक कांग्रेस हाईकमान ने उम्मीदवार घोषित नहीं कीते उन्हां दे उत्ते कैप्टन अमरिंदर सिंह दी नज़र जिहड़ी टिकी रहेगी कि जेकर हुण जिहड़े पुराने उन्हां सीटां दे उत्ते नुमाइंदगी कर रहे ने वो जेकर उन्होंने टिकट नहीं मिलती तो कुदरती तौर पर कैप्टन अमरिंदर सिंह दी नज़र उन्होंने टिकिया होंगे कि शायद ये उन्होंने पार्टी में आ जाए। पर सूत्रों के अनुसार जिथों तक असी जानकारी जी एकत्र की है ज्यादा विधायक या ज्यादा कांग्रेस के वो नाराज नेता जिन्होंने हूँ इस तरह लगता कि टिकटा नहीं मिलनिया वो कैप्टन के नाल जाने की बजाय
ਭਾਜਪਾ ਦੇ ਵਿੱਚ ਜਾਣ ਦੀ ਇੱਛੁਕ ਨੇ ਤੇ ਭਾਜਪਾ 'ਚ ਜਾਣ ਦੀ ਤਿਆਰੀ ਵੀ ਉਹਨਾਂ ਵਿਅਕਤੀਆਂ ਨੇ ਕਰਦੀ। ਜੇਕਰ ਕਾਂਗਰਸ ਪਾਰਟੀ ਉਹਨਾਂ ਨੂੰ ਟਿਕਟ ਨਹੀਂ ਦਿੰਦੀ ਤਾਂ ਕੁਦਰਤੀ ਤੌਰ ਤੇ ਫਿਰ ਉਹ ਇਹਦੇ ਵਿੱਚ ਪੰਜਾਬ ਲੋਕ ਕਾਂਗਰਸ ਪਾਰਟੀ ਦਾ ਪੱਲਾ ਫੜਨ ਦੀ ਬਜਾਏ ਭਾਜਪਾ ਵਿੱਚ ਜਾਣ ਨੂੰ ਪਹਿਲ ਦਿੰਦੇ ਨੇ। ਸੋ ਕਹਿਣ ਦਾ ਅਰਥ ਹੈ ਕਿ ਇਹ ਸਭ ਕਾਰਨ ਨਾਲ ਕੈਪਟਨ ਅਮਰਿੰਦਰ ਸਿੰਘ ਦੇ ਦਾਅਵੇ ਜਿਹੜੇ ਨੇ ਉਹਨਾਂ ਦੀ ਹਵਾ ਜਿਹੜੀ ਨਿਕਲਦੀ ਮਹਿਸੂਸ ਹੋ ਰਹੀ ਹੈ। ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਜਿਸ ਤਰ੍ਹਾਂ ਭਾਜਪਾ ਕੋਲ 30 ਤੋਂ 35 ਸੀਟਾਂ ਮੰਗਦਾ ਪਿਆ, ਇਹਦੇ ਕੋਲ 30 ਤੋਂ 35 ਸੀਟਾਂ ਵਾਸਤੇ ਉਮੀਦਵਾਰ ਹੋਣਗੇ, ਕਿਹੜੇ ਉਮੀਦਵਾਰ ਹੋਣਗੇ? ਤੇ ਮੰਨ ਲਓ ਕਿ 35 ਉਮੀਦਵਾਰ ਆਪਣੇ ਖਿਲਾਫ ਹੋ ਜਾਂਦਾ, ਮੇਰਾ ਨਹੀਂ ਖਿਆਲ ਕਿ ਉਹਨਾਂ ਦੇ ਵਿੱਚੋਂ ਸਵਾ ਕੈਪਟਨ ਅਮਰਿੰਦਰ ਸਿੰਘ ਖੁਦ ਜਿੱਤ ਸਕਣ। ਭਾਵੇਂ ਲੋਕਾਂ ਨੇ ਕੈਪਟਨ ਅਮਰਿੰਦਰ ਸਿੰਘ ਦੀ ਵੀ ਜਿੱਤ ਦੇ ਸਵਾਲੀਆ ਨਿਸ਼ਾਨ ਜਿਹੜੇ ਖੜੇ ਕਰਨੇ ਸ਼ੁਰੂ ਕਰਤੇ, ਕਿੱਥੋਂ ਖਲੋਂਦੇ ਨੇ, ਕੀ ਕਰਦੇ ਜਾਂ ਕੀ ਨਹੀਂ ਕਰਦੇ। ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਹੁੰਦੇ ਕਿ ਮੈਂ ਨਵਜੋਤ ਸਿੰਘ ਸਿੱਧੂ ਨੂੰ ਜਿੱਤਣ ਨਹੀਂ ਦੇਣਾ, ਹੁਣ ਜੇਕਰ ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰ ਤੋਂ ਖਲੋਤਾ ਤਾਂ ਕੁਦਰਤ ਤੌਰ ਤੇ ਕੈਪਟਨ ਸਾਹਿਬ ਦਾ ਫਰਜ਼ ਬਣਦਾ ਕਿ ਉਹਦੇ ਸਾਹਮਣੇ ਆ ਕੇ ਇਲੈਕਸ਼ਨ ਲੜਨ, ਕਿਉਂਕਿ ਕਾਂਗਰਸ ਹਾਈ ਕਮਾਨ ਨੇ ਤਾਂ ਉਹਨਾਂ ਨੂੰ ਨਵਜੋਤ ਸਿੰਘ ਨੂੰ ਉੱਥੋਂ ਦਿੱਤੀ ਤਾਂ ਕੈਪਟਨ ਤਾਂ ਜਿੱਥੋਂ ਮਰਜ਼ੀ ਖਲੋ ਸਕਦੇ ਆ। ਕੈਪਟਨ ਨੂੰ ਚਾਹੀਦਾ ਕਿ ਹੁਣ ਆਪਣੀ ਜਿਹੜੇ ਪਰ ਤੋਲਣ ਹਵਾ 'ਚ ਕਿੱਥੋਂ ਕਦਮ ਉਹ ਉੱਠ ਸਕਦੇ ਆ। ਅਸਲ 'ਚ ਕੈਪਟਨ ਅਮਰਿੰਦਰ ਸਿੰਘ ਨੂੰ ਇੱਕ ਤਗੜਾ ਵਹਿਮ ਲੈ ਗਿਆ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਨ, ਉਹਨਾਂ ਨੂੰ ਇਦਾਂ ਲੱਗਦਾ ਸੀ ਕਿ ਉਹੀ ਸਭ ਕੁਝ ਨਹੀਂ, ਮੇਰੇ ਸਾਹਮਣੇ ਕਿਸੇ ਸਾਹਮਣੇ ਬੋਲਣ ਦੀ ਹਿੰਮਤ ਨਹੀਂ। ਔਰ ਇਹੋ ਜਿਹੀ ਸਥਿਤੀ ਵੀ ਸੀ ਕਿ ਪੰਜਾਬ 'ਚ ਕੈਪਟਨ ਸੀ, ਮਤਲਬ ਕਾਂਗਰਸ ਮੀਨਸ ਕੈਪਟਨ, ਪੰਜਾਬ 'ਚ 4.5 ਸਾਲ ਇਹੋ ਹਾਰ ਰਿਹਾ। ਕੈਪਟਨ ਅਮਰਿੰਦਰ ਸਿੰਘ ਦਾ ਇੰਨਾ ਦਬਦਬਾ ਸੀ, ਪਰ ਉਹ ਦਬਦਬਾ ਇੱਕ ਮਿੰਟ 'ਚ ਚੰਦ ਮਤਲਬ ਮਹੀਨਿਆਂ ਦੇ ਵਿੱਚ ਚੰਦ ਦਿਨਾਂ 'ਚ ਹੀ ਹਵਾ ਹੋ ਗਿਆ ਤੇ ਅੱਜ ਕੈਪਟਨ ਅਮਰਿੰਦਰ ਸਿੰਘ ਬਿਲਕੁਲ ਅਗਰ ਵੇਖਿਆ ਜਾਵੇ ਅਲੱਗ ਥਲੱਗ ਪਏ ਨੇ ਭਾਰਤੀ ਪੰਜਾਬ ਦੀ ਸਿਆਸਤ ਦੇ ਵਿੱਚ। ਪਾਰਟੀ ਉਹਨਾਂ ਨੇ ਬਣਾ ਲਈ ਹੈ ਤੇ ਅੱਜ ਤੱਕ ਪਾਰਟੀ ਦੀ ਕੋਈ ਅਹਿਮ ਐਕਟੀਵਿਟੀ ਜਾਂ ਕਾਰਵਾਈ ਗਤੀਵਿਧੀ ਉਹਨਾਂ ਦੀ ਦਿਖਾਈ ਨਹੀਂ ਦੇ ਰਹੀ। ਇਹ ਕਿਸਮ ਨਾਲ ਕੈਪਟਨ ਅਮਰਿੰਦਰ ਸਿੰਘ ਬੈਕਫੁੱਟ ਤੇ ਜਾ ਰਹੇ ਆ ਔਰ ਹਰ ਸਥਿਤੀ ਦੇ ਵਿੱਚ ਉਹ ਭਾਜਪਾ ਤੇ ਨਿਰਭਰ ਦੇ ਤੇ ਭਾਜਪਾ ਅਗਰ ਵੇਖਿਆ ਜਾਵੇ ਤਾਂ ਪਿਛਲੇ ਦਿਨਾਂ ਦੇ ਵਿੱਚ ਭਾਜਪਾ ਨੇ ਉਹਨਾਂ ਨੂੰ ਅਜੇ ਚੰਗੀ ਤਰ੍ਹਾਂ ਮੂੰਹ ਜਿਹੜਾ ਨਹੀਂ ਲਾਇਆ। ਤਾਂ ਜੇਕਰ ਕੈਪਟਨ ਅਮਰਿੰਦਰ ਸਿੰਘ ਦੀ ਪਾਰਟੀ ਦੀ ਇਹੋ ਹਾਲਤ ਰਹੀ ਤੇ ਤੁਸੀਂ ਦੇਖਿਓ, ਮੈਨੂੰ ਇਦਾਂ ਲੱਗਦਾ ਕਿ ਇਲੈਕਸ਼ਨ ਤੱਕ ਇਹਦੇ ਕੈਪਟਨ ਅਮਰਿੰਦਰ ਸਿੰਘ ਖੁਦ ਹੀ ਭਾਜਪਾ ਦੇ ਵਿੱਚ ਸ਼ਾਮਿਲ ਹੋ ਜਾਣ ਤੇ ਇਹਨਾਂ ਨੇ ਹੋ ਵੀ ਜਾਣਾ। ਪਰ ਕੈਪਟਨ ਪਰ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਕੈਪਟਨ ਨੂੰ ਪੂਰੀ ਤਰ੍ਹਾਂ ਅਸੀਂ ਕਹਿ ਸਕਦੇ ਕਿ ਸਾਹ ਸਤਹੀਨ ਕਰਕੇ ਹੀ ਆਪਣੇ ਨਾਲ ਜੋੜਦੀ ਪਈ ਹੈ। ਤਾਂ ਕੈਪਟਨ ਅਮਰਿੰਦਰ ਸਿੰਘ ਜਿਹੜਾ ਵਹਿਮ ਸੀ ਕਿ ਮੈਂ ਪਤਾ ਨਹੀਂ ਕਿਹੋ ਜਿਹਾ ਇਨਕਲਾਬ ਲਿਆ ਸਕਦਾ ਜਾਂ ਮੇਰੇ ਨਾਲ ਪੰਜਾਬ ਦੇ ਪਤਾ ਨਹੀਂ ਕਿੰਨੇ ਕੁ ਲੋਕ ਨੇ, ਉਹ ਵਹਿਮ ਕੈਪਟਨ ਅਮਰਿੰਦਰ ਸਿੰਘ ਦਾ ਜ਼ਰੂਰ ਟੁੱਟ ਗਿਆ ਔਰ ਲੋਕਾਂ ਨੇ ਉਹਨਾਂ ਨੂੰ ਇੱਕ ਵਾਰੀ ਉਹਨਾਂ ਦੀ ਅਸਲ ਪੋਜੀਸ਼ਨ ਜਿਹੜੀ ਹੈ ਉਹ ਯਾਦ ਕਰਾ ਦਿੱਤੀ। ਜੀ ਬਿਲਕੁਲ ਅਨਕਿਤ ਸਾਹਿਬ, ਤੇ ਜਿਸ ਤਰ੍ਹਾਂ ਟਿਕਟਾਂ ਦੇ ਵਿੱਚੋਂ 4 ਵਿਧਾਇਕਾਂ ਦੀ ਲਗਭਗ ਟਿਕਟ ਕੱਟੀ ਗਈ ਹੈ ਤਾਂ ਉਹਦੇ ਵਿੱਚੋਂ ਜ਼ਿਆਦਾਤਰ ਜਿਹੜੇ ਵਿਧਾਇਕ ਨੇ ਉਹ ਕਿਤੇ ਨਾ ਕਿਤੇ ਸ਼ਡਿਊਲ ਕਾਸਟ ਨਾਲ ਸੰਬੰਧ ਰੱਖਦੇ ਨੇ, ਤਾਂ ਇਹ ਜਿਹੜਾ ਕਾਂਗਰਸ ਪਾਰਟੀ ਵੱਲੋਂ ਇਹ ਫੈਸਲਾ ਲਿਆ ਗਿਆ, ਇਸ ਤੋਂ ਕਿਤੇ ਨਾ ਕਿਤੇ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਦਿੱਕਤਾਂ ਵੱਧ ਸਕਦੀਆਂ ਨੇ ਕਾਂਗਰਸ ਪਾਰਟੀ ਦੀਆਂ? ਗੁਰਪ੍ਰੀਤ, ਬੜਾ ਵਧੀਆ ਸਵਾਲ ਕੀਤਾ। ਅਗਰ ਦੇਖਿਆ ਜਾਵੇ ਜਿਹੜੀ ਕੱਲ੍ਹ ਦੀ ਲਿਸਟ ਜਾਰੀ ਹੋਈ ਹੈ ਉਹਨਾਂ ਵਿੱਚ ਜਿਹੜੇ 3 ਵਿਧਾਇਕ ਨੇ ਜਾਂ ਜਿਹੜੇ ਵਿਧਾਇਕ ਜਿਹਨਾਂ ਦੀਆਂ ਟਿਕਟਾਂ ਕੱਟੀਆਂ ਗਈਆਂ ਉਹ ਦਲਿਤ ਵਰਗ ਨਾਲ ਸੰਬੰਧਿਤ ਜਾਂ ਪੱਛੜੀ ਸ਼੍ਰੇਣੀ ਓਬੀਸੀ ਭਾਈਚਾਰੇ ਨਾਲ ਸੰਬੰਧਿਤ ਹੈ। ਹੁਣ ਬੰਦਾ ਪੁੱਛੇ ਕਿ ਇਹਨਾਂ ਦੀਆਂ ਹੀ ਟਿਕਟਾਂ ਕਿਉਂ, ਇਹਨਾਂ ਦੀ ਥਾਂ ਦੇ ਹੀ ਨਵੇਂ ਉਮੀਦਵਾਰ ਕਿਉਂ ਬਦਲਣੇ ਪਏ? ਕੀ ਇਹ ਦਲਿਤ ਵਰਗ ਦੇ ਜਿਹੜੇ ਨੁਮਾਇੰਦੇ ਨੇ ਕੇਵਲ ਇਸੇ ਕਰਕੇ ਇਹਨਾਂ ਨੂੰ ਕਿ ਇਹਨਾਂ ਦੀ ਆਪਣੀ ਹਲਕੇ 'ਚ ਨੁਮਾਇੰਦਗੀ ਠੀਕ ਨਹੀਂ ਹੈ? ਤੇ ਜੇਕਰ ਉੱਚ ਵਰਗ ਦੇ ਕਈਆਂ ਵਿਧਾਇਕਾਂ ਦੀ ਗੱਲ ਕਰੀਏ, ਬਹੁਤ ਨਾਮ ਇੱਦਾਂ ਦੇ ਨੇ ਕਿ ਜਿਨ੍ਹਾਂ ਦੀ ਆਪੋ ਆਪਣੇ ਹਲਕਿਆਂ ਦੇ ਵਿੱਚ ਜਿਹੜੀ ਕਾਰਕਰਦਗੀ ਹੈ ਉਹ ਬਿਲਕੁਲ ਜ਼ੀਰੋ ਦੇ ਸਮਾਨ ਰਹੀ ਹੈ। ਤਾਂ ਉਹਨਾਂ ਨੇ ਜੇਕਰ ਕੰਮ ਕੀਤਾ ਤਾਂ ਕੇਵਲ ਔਰ ਕੇਵਲ ਦੂਜੇ ਉਮੀਦਵਾਰਾਂ ਦੇ ਹਲਕਿਆਂ ਦੇ ਵਿੱਚ ਦਖਲ ਅੰਦਾਜ਼ੀ ਕਰਕੇ ਉਹਨਾਂ ਦਾ ਧੜੇਬੰਦੀ ਨੂੰ ਪੈਦਾ ਕੀਤੀ ਹੈ। ਪਰ ਕਾਂਗਰਸ ਪਾਰਟੀ ਨੇ ਜੇ ਵਿਧਾਇਕਾਂ ਦੀਆਂ ਟਿਕਟਾਂ ਕੱਢੀਆਂ ਤਾਂ ਕੇਵਲ ਦਲਿਤ ਵਰਗ ਦੇ ਜਿਹੜੇ 3 ਮਹੱਤਵਪੂਰਨ ਬੰਦੇ ਨੇ ਉਹਨਾਂ ਦੀਆਂ ਟਿਕਟਾਂ ਕੱਟੀਆਂ, ਜਿਵੇਂ ਅਜੈਬ ਸਿੰਘ ਪੱਟੀ ਹੈਗਾ ਉਹਦੀ ਕੱਟੀ ਹੈ, ਬਲਵਿੰਦਰ ਸਿੰਘ ਲਾਡੀ ਹੈ, ਠੀਕ ਆ। ਮਤਲਬ ਕਾਂਗਰਸ ਪਾਰਟੀ ਦੀ ਆਪਣੀ ਕੋਈ ਨੀਤੀ ਕੋਈ ਪਾਲਿਸੀ ਹੋ ਸਕਦੀ ਹੈ। ਕਾਂਗਰਸ ਪਾਰਟੀ ਨੂੰ ਹਮੇਸ਼ਾ ਅਸੀਂ ਕਹਿੰਦੇ ਨੇ ਕਿ ਇਹ ਦਲਿਤ ਵਰਗ ਤੇ ਇਹਦੀ ਟੇਕ ਰਹੀ ਆ, ਧਰਮ ਨਿਰਪੱਖ ਪਾਰਟੀ ਹੈ, ਜੇ ਹੈ ਸੈਕੂਲਰ ਹੈ, ਬਹੁਤ ਕੁਝ ਇਹੋ ਜਿਹਾ ਕਾਂਗਰਸ ਪਾਰਟੀ ਵੱਲੋਂ ਕਹਿੰਦਾ ਜਾ ਰਿਹਾ। ਪਰ ਜਿਸ ਤਰੀਕੇ ਨਾਲ ਬੀਤੇ ਦੌਰ 'ਚ ਕਿ ਕਾਂਗਰਸ ਪਾਰਟੀ ਵੱਲੋਂ ਜੇ ਮੁੱਖ ਮੰਤਰੀ ਬਣਾਉਣ ਤਾਂ ਜੱਟ ਸਿੱਖ ਹੋਣਾ, ਬੇਸ਼ੱਕ ਇਹਦੀ ਪਰੰਪਰਾ ਨੂੰ ਤੁਰਦਾ ਚਰਨਜੀਤ ਸਿੰਘ ਚੰਨੀ ਹੋਣਾ ਉਹਨਾਂ ਨੂੰ ਮੁੱਖ ਮੰਤਰੀ ਲਾ ਦਿੱਤਾ, ਕਦੇ ਹਿੰਦੂ ਵਰਗ ਦੀ ਕੋਈ ਗੱਲ ਕਰਦਾ। ਪਰ ਇਹ ਜਿਹੜੀਆਂ ਕੱਲ੍ਹ ਸੀਟਾਂ ਜਿਹੜੀਆਂ ਉਹਨਾਂ ਨੇ ਕੱਟੇ ਉਮੀਦਵਾਰਾਂ ਜਿਹੜੇ 3 ਵਿਧਾਇਕ ਕੱਟੇ ਨੇ ਉਹ 3 ਵਿਧਾਇਕ ਇਹ ਕਿਹਦੇ ਨਾਲ ਸੰਬੰਧਿਤ ਨੇ? ਦਲਿਤ ਵਰਗ ਨਾਲ ਸੰਬੰਧਿਤ ਨੇ। ਤਾਂ ਦਲਿਤ ਵਰਗ ਦੇ ਹੀ ਵਿਧਾਇਕਾਂ ਦੀ ਜਿਹੜੀ ਨਾਮਜ਼ਦਗੀ ਉਹ ਮਤਲਬ ਨੁਮਾਇੰਦਗੀ ਕਿਉਂ ਰੱਦ ਕਰਨੀ? ਪ੍ਰਸ਼ਨ ਇਹਦੇ ਪਿੱਛੇ ਹੈ ਕਿ ਕੀ ਬਾਕੀ ਜਿਹੜੇ ਵਿਧਾਇਕ ਨੇ ਜਿਹੜੇ ਉੱਚ ਜਾਤੀਆਂ ਨਾਲ ਸੰਬੰਧਿਤ ਨੇ, ਜੱਟ ਸਿੱਖ ਨੇ, ਕੀ ਉਹ ਉਹਨਾਂ ਦੀ ਆਪਣੇ ਹੱਕਾਂ ਵਿੱਚ ਜਿਹੜੀ ਪ੍ਰਤੀਨਿਧਤਾ ਜਾਂ ਨੁਮਾਇੰਦਗੀ ਬਿਲਕੁਲ ਠੀਕ ਦੀ ਕਾਰਕਰਦਗੀ ਕਾਰਜਸ਼ੈਲੀ ਪੂਰਨ ਤੌਰ ਤੇ ਠੀਕ ਰਹੀ ਹੈ? ਫਿਰ ਇਹਨਾਂ ਦੀਆਂ ਟਿਕਟਾਂ ਕਿਸ ਆਧਾਰ ਤੇ ਕੱਟੀਆਂ ਗਈਆਂ? ਪ੍ਰਸ਼ਨ ਇਹ ਸੋਚਣਾ ਪੈਣਾ। ਤਾਂ ਕੁਦਰਤੀ ਤੌਰ ਤੇ ਇਹਨਾਂ ਵਿਧਾਇਕਾਂ ਜਾਂ ਟਿਕਟਾਂ ਕੱਟਣ ਦੇ ਨਾਲ ਪਾਰਟੀ ਦਾ ਇੱਕ ਦਲਿਤ ਵਰਗ ਜਾਂ ਪਾਰਟੀ ਨਾਲ ਸੰਬੰਧਿਤ ਜਾਂ ਜਿਹੜੇ ਉਹ ਸਮਰਥਕ ਦਲਿਤ ਵਰਗ ਦੇ ਨਾਲ ਜਿਹੜੇ ਸੰਬੰਧਿਤ ਨੇ
ਕੁਦਰਤੀ ਤੌਰ ਤੇ ਉਹਨਾਂ ਦੇ ਮਨਾਂ ਦੇ ਅੰਦਰ ਇੱਕ ਖਰਚਾ ਜਿਹੜਾ ਜ਼ਰੂਰ ਜਾਗਿਆ ਕਿ ਕਿਸ ਤਰੀਕੇ ਨਾਲ ਪਾਰਟੀ ਜਿਹੜੀ ਆ ਉਹਨਾਂ ਨੂੰ ਨਜ਼ਰਅੰਦਾਜ਼ ਇੱਕ ਖਾਸ ਵਰਗ ਨੂੰ ਨਜ਼ਰਅੰਦਾਜ਼ ਕਰਦੀ ਪਈ ਆ ਤੇ ਉਹਨਾਂ ਦੀ ਥਾਂ ਦੇ ਨਵੇਂ ਹਾਲਾਂਕਿ ਇਹਨਾਂ ਵਿਧਾਇਕਾਂ ਦੀ ਥਾਂ ਤੇ ਵੀ ਦਲਿਤ ਵਰਗ ਦੇ ਨਵੇਂ ਚਿਹਰੇ ਲਿਆਂਦੇ ਆ ਪਰ ਪ੍ਰਸ਼ਨ ਤਾਂ ਇਹ ਉੱਠਦਾ ਕਿ ਇਹਨਾਂ ਦੀ ਹੀ ਟਿਕਟਾਂ ਕਿਉਂ ਕੱਟੀਆਂ ਗਈਆਂ ਇਹੋ ਜਿਹੇ ਹੋਰ ਬੜੇ ਹਲਕੇ ਨੇ ਜਿੱਥੋਂ ਜੱਟ ਸਿੱਖ ਨੇ ਪਰ ਉਹਨਾਂ ਦੀ ਕਾਰਕਰਦਗੀ ਜ਼ੀਰੋ ਪਰ ਉਹਨਾਂ ਦੀ ਟਿਕਟਾਂ ਨਹੀਂ ਕੱਟੀਆਂ ਗਈਆਂ ਸੋ ਇਹੋ ਜਿਹੀ ਜਿਹੜੀ ਜਿਹੜੀ ਅਸੀਂ ਕਹਿ ਸਕਦੇ ਜਿਹੜੀ ਸਥਿਤੀ ਆ ਆਉਂਦੇ ਸਮੇਂ ਵਿੱਚ ਪਾਰਟੀ ਵਾਸਤੇ ਗੰਭੀਰ ਸਥਿਤੀਆਂ ਨੂੰ ਪੈਦਾ ਕਰ ਸਕਦੀ ਪਾਰਟੀ ਨੂੰ ਅਜਿਹੇ ਜਿਹੜੀ ਅਗਲੀ ਸੀਟਾਂ ਜਿਹੜੀਆਂ ਬੁਲਾਉਣੀਆਂ ਉਹਨਾਂ ਦੇ ਐਲਾਨ ਕਰਨ ਤੋਂ ਪਹਿਲਾਂ ਅਜਿਹੀਆਂ ਚੀਜ਼ਾਂ ਤੇ ਮੰਥਨ ਜਿਹੜਾ ਜ਼ਰੂਰ ਕਰ ਲੈਣਾ ਚਾਹੀਦਾ ਤਾਂ ਜੋ ਪਾਰਟੀ ਨੂੰ ਕੋਈ ਕਿਸੇ ਕਿਸਮ ਦੀ ਇਹੋ ਜਿਹੀ ਕੋਈ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਉਹ ਨਾ ਕਰਨਾ ਪਵੇ ਜੀ ਜਿਸ ਤਰ੍ਹਾਂ ਅਣਖੇ ਸਾਹਿਬ ਕਿਆਸ ਲਗਾਏ ਜਾ ਰਹੇ ਸੀਗੇ ਕਿ ਪਹਿਲੀ ਲਿਸਟ ਜਾਰੀ ਹੋਣ ਤੋਂ ਬਾਅਦ ਜ਼ਿਆਦਾ ਵੱਡੇ ਧਮਾਕੇ ਹੋ ਸਕਦੇ ਨੇ ਕਾਂਗਰਸ ਪਾਰਟੀ 'ਚ ਕੀ ਲੱਗਦਾ ਕਿ ਲਿਸਟ ਜਿਹੜੀ ਦੇਰੀ ਨਾਲ ਜਾਰੀ ਕੀਤੀ ਗਈ ਹੈ ਕਿਤੇ ਨਾ ਕਿਤੇ ਕਾਂਗਰਸ ਨੇ ਜਿਹੜੇ ਉਹ ਹਾਲਾਤ ਨੇ ਸਮੀਖਿਆ ਕਰਕੇ ਉਹ ਹਾਲਾਤ ਨੇ ਜਿਹੜੇ ਜ਼ਿਆਦਾਤਰ ਸਾਂਭਣ ਦੀ ਕੋਸ਼ਿਸ਼ ਕੀਤੀ ਹੈ ਹੁਣ ਕੀ ਲੱਗਦਾ ਕਿ ਜਿਹੜੀ ਅਗਲੀ ਲਿਸਟ ਆਉਣੀ ਹੈ ਉਮੀਦਵਾਰਾਂ ਦੀ ਜਿਹੜੀ ਆਈ ਥਿੰਕ 31 ਜਾਂ 33 ਉਮੀਦਵਾਰ ਜਿਹੜੇ ਰਹਿੰਦੇ ਨੇ ਐਲਾਨਣ ਵਾਲੇ ਤਾਂ ਉਹਦੇ ਵਿੱਚ ਵੱਡਾ ਧਮਾਕਾ ਕਰ ਸਕਦੀ ਹੈ ਕਾਂਗਰਸ ਪਾਰਟੀ ਜਾਂ ਧਮਾਕਾ ਹੋ ਸਕਦਾ ਉਹਨਾਂ 'ਚ ਤਾਂ ਜਿਹੜੇ ਹੁਣ 86 ਹੋ ਗਏ ਨੇ ਬਿਲਕੁਲ ਇਹਨੇ 31 ਬਚ ਜਾਂਦੇ 31 ਉਮੀਦਵਾਰ ਜਿਹੜੇ ਜਿਹੜੇ ਰਹਿ ਜਾਂਦੇ ਨੇ 31 ਸੀਟ ਜਿਹੜੀਆਂ ਰਹਿ ਜਾਂਦੀਆਂ ਨੇ ਤਾਂ ਉਹਨਾਂ ਦੇ ਸੰਬੰਧੀ ਤਾਂ ਧਮਾਕਾ ਹੋਏਗਾ ਹੀ ਹੋਏਗਾ ਕਿਉਂਕਿ ਉਹ 31 ਨੂੰ ਰੋਕ ਕਾਂਗਰਸ ਜੇ ਚਾਹੁੰਦੀ ਤਾਂ 117 ਦੀਆਂ 17 ਸੀਟਾਂ ਦਾ ਵੀ ਐਲਾਨ ਕਰ ਸਕਦੀ ਪਰ 86 ਉਹਨਾਂ ਕਰਕੇ 31 ਨਹੀਂ ਕੀਤੇ ਤੇ 31 ਨਾ ਕਰਨ ਦਾ ਮਤਲਬ ਇਹੋ ਹੀ ਆ ਕਿ ਉਹਨਾਂ ਸੀਟਾਂ ਤੇ ਇੱਕ ਤੋਂ ਵੱਧ ਅਸੀਂ ਕਹਿ ਸਕਦੇ ਦਾਅਵੇਦਾਰ ਨੇ ਅਤੇ ਉਹਨਾਂ ਦੀ ਜਿਹੜੇ ਦਾਅਵੇਦਾਰ ਨੇ ਤਾਂ ਉਹਨਾਂ ਨੂੰ ਐਡਜਸਟ ਕਰਨਾ ਬੜਾ ਔਖਾ ਹੈਗਾ ਜੇ ਹੁਣ ਔਖਾ ਜੇ ਹੈਗਾ ਤਾਂ ਅਜਿਹੀ ਸਥਿਤੀ ਦੇ ਵਿੱਚ ਜਿਹਨਾਂ ਨੂੰ ਟਿਕਟਾਂ ਨਹੀਂ ਮਿਲਣਗੀਆਂ ਕੁਦਰਤੀ ਤੌਰ ਤੇ ਸੀਟ ਤਾਂ ਇੱਕ ਹੀ ਉਮੀਦਵਾਰ ਨੂੰ ਮਿਲਣੀ ਆ ਬਾਕੀ ਤੇ ਨਾਰਾਜ਼ ਹੋਣਗੇ ਹੀ ਹੋਣਗੇ ਤਾਂ ਹੁਣ ਜਿਹੜੇ ਉਮੀਦਵਾਰਾਂ ਨੂੰ ਟਿਕਟ ਦਿੱਤੀ ਜਾਂਦੀ ਹੈ ਇਸੇ ਕਰਕੇ ਉਹ ਲਿਸਟਾਂ ਅਜੇ ਤੱਕ ਜਾਰੀ ਨਹੀਂ ਕੀਤੀ ਗਈ 31 ਉਮੀਦਵਾਰਾਂ ਦੀ ਜਾਂ 31 ਹਲਕਿਆਂ ਦੀ ਜਿਹਨਾਂ ਦੇ ਸੰਬੰਧੀ ਰੌਲਾ ਹੈਗਾ ਜਾਂ ਜਿਹਨਾਂ ਉਮੀਦਵਾਰਾਂ ਦੇ ਸੰਬੰਧੀ ਰੌਲਾ ਹੈਗਾ ਤਾਂ ਕੁਦਰਤੀ ਤੌਰ ਤੇ ਜੇ ਉਹਨਾਂ ਨੂੰ ਟਿਕਟਾਂ ਨਹੀਂ ਮਿਲਦੀਆਂ ਜਿਹੜੇ ਉਸੇ ਜਿਹਨਾਂ ਨੇ ਐਪਲੀਕੇਸ਼ਨਾਂ ਦਿੱਤੀਆਂ ਹੋਣ ਤਾਂ ਧਮਾਕੇ ਤਾਂ ਗੁਰਪ੍ਰੀਤ ਪੈਣਗੇ ਪੈਣਗੇ ਉਹਨਾਂ ਚੋਂ 31 ਦੇ ਵਿੱਚ ਟੁੱਟ ਭੱਜ ਹੁਣ ਜ਼ਰੂਰ ਹੋਏਗੀ ਤੇ ਕੈਪਟਨ ਅਮਰਿੰਦਰ ਸਿੰਘ ਦੀ ਪਾਰਟੀ ਦੀਆਂ ਭਾਜਪਾ ਦੀ ਨਜ਼ਰਾਂ ਜਿਹੜੀਆਂ ਹੁਣ ਇਹਨਾਂ 31 ਹਲਕਿਆਂ ਦੇ ਉੱਤੇ ਟਿਕੀਆਂ ਨੇ ਕਿ ਕਿਹੜੇ ਕਿਹੜੇ ਉਮੀਦਵਾਰ ਇਹਨਾਂ ਹਲਕਿਆਂ ਦਾ ਖਲੋਂਦੇ ਤੇ ਕਿਹੜੇ ਛੱਡ ਕੇ ਉਹਨਾਂ ਵੱਲ ਆਉਂਦੇ ਧਮਾਕੇ ਤਾਂ ਜ਼ਰੂਰ ਹੋਣਗੇ ਜੀ ਬਿਲਕੁਲ ਅਣਖੇ ਸਾਹਿਬ ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ ਕਿ ਦੂਜੀ ਲਿਸਟ ਜਾਰੀ ਹੋਣ ਤੋਂ ਬਾਅਦ ਕਿਸ ਤਰ੍ਹਾਂ ਦੀ ਹਲਚਲ ਹੈ ਜਿਹੜੀ ਪਾਰਟੀ ਵਿੱਚ ਹੁੰਦੀ ਹੈ ਅਤੇ ਜਿਹੜੇ ਜਿਨ੍ਹਾਂ ਨੂੰ ਟਿਕਟ ਨਹੀਂ ਮਿਲਦੀ ਕਿ ਉਹ ਕੈਪਟਨ ਸਾਹਿਬ ਨਾਲ ਰਲਣਗੇ ਜਾ ਕੇ ਜਾਂ ਭਾਜਪਾ 'ਚ ਸ਼ਾਮਲ ਹੋਣਗੇ ਜਾਂ ਕੋਈ ਹੋਰ ਪਾਰਟੀ 'ਚ ਜਾਣਗੇ ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ ਅਤੇ ਡੇਰਾ ਸੱਚਾ ਸੌਦਾ ਦੀ ਗੱਲ ਕਰ ਲੈਂਦੇ ਹਾਂ ਉਹਨਾਂ ਦੇ ਆਗੂਆਂ ਵੱਲੋਂ ਅਹਿਮ ਬਿਆਨ ਦਿੱਤਾ ਗਿਆ ਹੈ ਅਤੇ ਕੀ ਲੱਗਦਾ ਕਿ ਕਿਸ ਪਾਰਟੀ ਨੂੰ ਜਿਹੜਾ ਸਹਿਯੋਗ ਕਰਨ ਜਾ ਰਹੇ ਨੇ ਇਸ ਵਾਰ ਦੇਖੋ ਡੇਰਾ ਸੱਚੇ ਸੌਦੇ ਦੀ ਜਿਹੜੀ ਭੂਮਿਕਾ ਆ ਉਹ ਬੀਤੇ ਦੌਰ 'ਚ ਰਾਜਨੀਤਿਕ ਖੇਤਰ 'ਚ ਬੜੀ ਅਹਿਮ ਰਹੀ ਹੈ ਮਾਲਵੇ ਦੇ ਖੇਤਰ 'ਚ ਡੇਰਿਆਂ ਦਾ ਇੱਕ ਤਗੜਾ ਆਧਾਰ ਹੈਗਾ ਤਾਂ ਮਾਲਵੇ 'ਚ ਹਰ ਰਾਜਨੀਤਿਕ ਪਾਰਟੀ ਜਿਹੜੀ ਆ ਉਹਦਾ ਭਾਵੇਂ ਅਕਾਲੀ ਹੋਣ ਕਾਂਗਰਸ ਹੋਣ ਭਾਰਤੀ ਜਨਤਾ ਪਾਰਟੀ ਨੂੰ ਸਾਰੇ ਬੰਦੇ ਜਾ ਕੇ ਡੇਰੇ ਦੇ ਅੱਗੇ ਨਤਮਸਤਕ ਹੁੰਦੇ ਰਹੇ ਆ ਤੇ ਡੇਰਾ ਉਹਨਾਂ ਨੂੰ ਆਸ਼ੀਰਵਾਦ ਦੇ ਰੂਪ 'ਚ ਵੋਟਾਂ ਦਿੰਦਾ ਰਿਹਾ ਪਰ ਜਦੋਂ ਦਾ ਰਾਮ ਜੀ ਮੰਦਰ ਗਿਆ ਉਦੋਂ ਤੋਂ ਡੇਰੇ ਦੀਆਂ ਜਿਹੜੀਆਂ ਸਰਗਰਮੀਆਂ ਘੱਟ ਨੇ ਪਰ ਇਹਦੇ ਬਾਵਜੂਦ ਜਿਹੜਾ ਰਾਜਨੀਤਿਕ ਵਿੰਗ ਹੈ ਡੇਰੇ ਦਾ ਉਹ ਪੂਰਨ ਤੌਰ 'ਤੇ ਐਕਟਿਵ ਹੈਗਾ ਅਸੀਂ ਕਹਿ ਸਕਦੇ ਕਿ ਉਹ ਕੰਮ ਕਰਦਾ ਪਿਆ ਆਪਣੇ ਪੱਧਰ 'ਤੇ ਹੁਣ ਉਹਨਾਂ ਨੇ ਇਹ ਗੱਲ ਕਹੀ ਹੈ ਡੇਰੇ ਦੇ ਜਿਹੜੇ ਸੂਤਰ ਜਾਂ ਰਾਜਨੀਤਿਕ ਵਿੰਗ ਦੇ ਜਿਹੜੇ ਆਗੂ ਨੇ ਉਹਨਾਂ ਨੇ ਇੰਨੀ ਗੱਲ ਕਹੀ ਕਿ ਇਹ ਹਮਾਇਤ ਤਾਂ ਕਿਸੇ ਨੂੰ ਨਹੀਂ ਦੇਣੀ ਪਰ ਭਾਜਪਾ ਜਿਹੜੀ ਹੈ ਉਹ ਚੰਗਾ ਕੰਮ ਕਰ ਰਹੀ ਹੈ ਤੇ ਅਸੀਂ ਭਾਜਪਾ ਦੇ ਨਾਲ ਖਲੋਤੇ ਹਾਂ ਇਸ ਦਾ ਸਾਫ਼ ਅਰਥ ਇਹ ਨਿਕਲਦਾ ਕਿ ਜਿਹੜਾ ਡੇਰਾ ਸੱਚਾ ਸੌਦਾ ਹੈ ਉਹ ਭਾਜਪਾ ਦੇ ਹੱਕ ਵਿੱਚ ਭੁਗਤੇਗਾ ਮਾਫ਼ ਕਰਦਾ ਤੇ ਡੇਰਾ ਭਾਜਪਾ ਦੇ ਹੱਕ ਵਿੱਚ ਭੁਗਤੇਗਾ ਤੇ ਡੇਰੇ ਦੀ ਇੱਕ ਤਗੜੀ ਵੋਟ ਜਿਹੜੀ ਆ ਮਾਲਵੇ ਦੇ ਖੇਤਰ 'ਚ ਤੇ ਮਾਲਵੇ ਦੇ ਵਿੱਚ ਹੀ ਜਿਹੜੇ ਭਾਜਪਾ ਜਿਸ ਤਰੀਕੇ ਨਾਲ ਹੁਣ ਭਾਜਪਾ ਨੇ ਆਪਣੇ ਉਮੀਦਵਾਰ ਖੜੇ ਕਰਨੇ ਆ ਤਾਂ ਕੁਦਰਤੀ ਤੌਰ ਤੇ ਜਿਹੜਾ ਲਾਭ ਆ ਭਾਜਪਾ ਨੂੰ ਮਿਲੇਗਾ ਤੁਹਾਨੂੰ ਯਾਦ ਹੋਵੇਗਾ ਕਿ ਬਠਿੰਡਾ ਤੇ ਇੱਕ ਗੁਰਦੁਆਰੇ 'ਚ ਅਰਦਾਸ ਹੋਈ ਸੀ ਪਿੱਛੇ ਜਿਹਦੇ ਵਿੱਚ ਉਹਨਾਂ ਨੇ ਡੇਰੇ ਦੇ ਜਿਹੜਾ ਮੁਖੀ ਹੈਗਾ ਉਹਦੀ ਰਿਹਾਈ ਦੀ ਅਰਦਾਸ ਕੀਤੀ ਡਾਕਟਰ ਕਹਿ ਕੇ ਗ੍ਰੰਥੀ ਸਿੰਘ ਨੇ ਕਿਹਾ ਸੀ ਤੇ ਗ੍ਰੰਥੀ ਨੇ ਇਹ ਵੀ ਕਿਹਾ ਕਿ ਭਾਜਪਾ ਨਰਿੰਦਰ ਮੋਦੀ ਨੂੰ ਜੀ ਲੰਮੀ ਉਹਨਾਂ ਦੇ ਸੰਬੰਧੀ ਵੀ ਗੱਲ ਕੀਤੀ ਤੇ ਇੱਕ ਮੁੱਖ ਮੰਤਰੀ ਬਣਾਉਣ ਦੀ ਗੱਲ ਕੀਤੀ ਸੀ ਸੋ ਡੇਰੇ ਨਾਲ ਭਾਜਪਾ ਦਾ ਜਿਹੜਾ ਪ੍ਰੇਮ ਹੈ ਇਹ ਬੀਤੇ ਦੌਰ 'ਚ ਬੜਾ ਐਕਟਿਵ ਹੋਇਆ ਤੇ ਅੱਜ ਤੱਕ ਭਾਜਪਾ ਹੀ ਰਾਮ ਜੀ ਨੂੰ ਬਚਾਉਂਦੀ ਰਹੀ ਹੈ ਹਰ ਪੱਖ ਤੋਂ ਚਾਹੇ ਮਨੋਹਰ ਲਾਲ ਖੱਟਰ ਦੀ ਸਰਕਾਰ ਹੋਵੇ ਕੋਈ ਵੀ ਹੋਵੇ ਡੇਰੇ ਨੂੰ ਭਾਜਪਾ ਦਾ ਜਿਹੜਾ ਸਮਰਥਨ ਹਰਿਆਣੇ 'ਚ ਤਾਂ ਹੈ ਹੀ ਹੈ ਤੇ ਭਾਜਪਾ ਨੇ ਵੀ ਹਰਿਆਣੇ ਨੂੰ ਆਪਣਾ ਮਾਫ਼ ਕਰਨਾ ਭਾਜਪਾ ਨੂੰ ਸਮਰਥਨ ਦਿੱਤਾ ਤੇ ਜੇਕਰ ਹੁਣ ਪੰਜਾਬ ਦੀਆਂ ਚੋਣਾਂ ਦੇ ਵਿੱਚ
ਡੇਰਾ ਰਾਮ ਰਹੀਮ ਜਿਹੜਾ ਸੱਚਾ ਸੌਦਾ ਉਹ ਜੇਕਰ ਭਾਜਪਾ ਨੂੰ ਸਮੈ ਦਿੰਦਾ ਤਾਂ ਕੋਈ ਹੈਰਾਨਗੀ ਦੀ ਗੱਲ ਨਹੀਂ ਹੈ। ਇਹ ਹੋਣਾ ਹੋਣਾ ਸੀ ਕਿਉਂਕਿ ਕਾਂਗਰਸ ਤੇ ਅਕਾਲੀ ਅਕਾਲੀ ਤਾਂ ਕਿਉਂਕਿ ਅਕਾਲ ਤਖ਼ਤ ਸਾਹਿਬ ਤੋਂ ਹੋਰ ਨਵਾਂ ਜਾਰੀ ਕਿ ਕੋਈ ਬੰਦਾ ਨਹੀਂ ਜਾਊਗਾ, ਪਰ ਕਾਂਗਰਸੀ ਕਈ ਚਲੇ ਜਾਂਦੇ ਨੇ। ਤਾਂ ਉਸ ਦਿਨ ਤਾਂ ਸੁਰਜੀਤ ਕੁਮਾਰ ਜਿਆਣੀ ਨੇ ਬੜਾ ਇੱਕ ਵਿਵਾਦ ਬਿਆਨ ਦਿੱਤਾ ਸੀ ਡੇਰੇ ਦੇ ਸੰਬੰਧ ਵਿੱਚ ਕਿ ਉਹਨੇ ਕਿਹਾ ਕਿ ਡੇਰਾ ਅਸੀਂ ਨਾਮ ਲਿਆ ਆ ਕਿ ਬਾਬਾ ਸਾਡੇ ਵਾਸਤੇ ਗੁਰੂ ਤੋਂ ਘੱਟ ਨਹੀਂ ਹੈ। ਸੁਰਜੀਤ ਕੁਮਾਰ ਜਿਆਣੀ ਦੇ ਬੋਲਾਂ ਤੋਂ ਦੂਜੇ ਪਾਸੇ ਹਰਜੀਤ ਗਰੇਵਾਲ ਦੇ ਬਿਆਨਾਂ ਤੋਂ ਕਲੀਅਰ ਹੈ ਕਿ ਭਾਜਪਾ ਜਿਹੜੀ ਹੈ ਤਾਂ ਉਹ ਡੇਰੇ ਦੇ ਹੱਕ ਸੋਰੀ ਭਾਜਪਾ ਡੇਰੇ ਦੇ ਸਿਰ ਤੇ ਜਿਹੜੀ ਆ ਉਹ ਚੋਣ ਮੈਦਾਨ 'ਚ ਉਤਰੇਗੀ ਤੇ ਕੁਦਰਤੀ ਤੌਰ ਤੇ ਉਸਨੂੰ ਸਿਆਸੀ ਰਾਹ ਜਿਹੜਾ ਹੈ ਖਾਸ ਤੌਰ ਤੇ ਮਾਲਵਾ ਦੇ ਖੇਤਰ ਦੇ ਵਿੱਚ ਉਸਨੂੰ ਜ਼ਰੂਰ ਮਿਲਦਾ ਨਜ਼ਰ ਆਉਂਦਾ ਡੇਰੇ ਦੀਆਂ ਵੋਟਾਂ ਦੇ ਨਾਲ। ਜੀ ਬਿਲਕੁਲ, ਤੇ ਇਸ ਤਰ੍ਹਾਂ ਭਾਜਪਾ ਨੂੰ ਜਿਹੜਾ ਵੱਡਾ ਸਮਰਥਨ ਮਾਲਵੇ 'ਚ ਮਿਲ ਸਕਦਾ ਹੈ। ਆਪਾਂ ਪਹਿਲਾਂ ਕਿਹਾ ਜਾ ਸਕਦਾ ਕਿ ਮਾਲਵਾ ਜਿਹੜਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਵੀ ਉੱਥੇ ਵੱਡਾ ਵਜੂਦ ਰਿਹਾ, ਅਤੇ ਦੂਜੇ ਪਾਸੇ ਜਿਸ ਤਰ੍ਹਾਂ ਸੰਯੁਕਤ ਸਮਾਜ ਮੋਰਚਾ ਜਿਹੜਾ ਉਹ ਵੀ ਕਿਤੇ ਨਾ ਕਿਤੇ ਇਸ ਵਾਰ ਚੋਣਾਂ ਲੜ ਰਿਹਾ, ਤਾਂ ਉਹਨਾਂ ਦਾ ਵੀ ਜ਼ਿਆਦਾ ਜਿਹੜਾ ਪ੍ਰਭਾਵ ਹੈ ਉਹ ਮਾਲਵੇ 'ਚ ਹੀ ਵਿਖਾਈ ਦੇ ਰਿਹਾ। ਤਾਂ ਹੁਣ ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਸੰਯੁਕਤ ਕਿਸਾਨ ਮੋਰਚਾ ਸੀ ਜਿਹੜਾ ਕਿਸਾਨਾਂ ਦੀ ਜਥੇਬੰਦੀ, ਅਤੇ ਉੱਧਰ ਜਿਹੜੀਆਂ 22 ਜਥੇਬੰਦੀਆਂ ਨੇ ਚੋਣਾਂ ਲੜਨ ਦਾ ਐਲਾਨ ਕੀਤਾ ਸੰਯੁਕਤ ਸਮਾਜ ਮੋਰਚਾ, ਅਤੇ ਉਹਨਾਂ ਦੇ ਨਾਲ ਉਹ ਜਿਹੜਾ ਨਾਤਾ ਤੋੜਿਆ ਹੁਣ, ਤਾਂ ਉਹਨੂੰ ਕਿਵੇਂ ਦੇਖਦੇ ਹੋ? ਦੇਖੋ ਸੰਯੁਕਤ ਕਿਸਾਨ ਮੋਰਚਾ ਤੇ ਸੰਯੁਕਤ ਸਮਾਜ ਮੋਰਚਾ ਅਲੱਗ ਅਲੱਗ ਨੇ। ਤਾਂ ਸੰਯੁਕਤ ਕਿਸਾਨ ਮੋਰਚਾ ਉਹ ਮੋਰਚਾ ਸੀ ਜਿਹੜਾ 427 ਜਥੇਬੰਦੀਆਂ ਹਿੰਦੁਸਤਾਨ ਦੀਆਂ ਕੁੱਲ ਜਥੇਬੰਦੀਆਂ ਦਾ ਨੁਮਾਇੰਦਗੀ ਕਰਦਾ ਸੀ, ਜਿਹੜਾ ਸਿੰਘੂ ਬਾਰਡਰ ਤੇ ਬੈਠਾ ਸੀ, ਤੇ ਉਹਦੇ ਵਿਚਕਾਰ 32 ਜਥੇਬੰਦੀਆਂ ਜਿਹੜੀਆਂ ਸੀ ਪੰਜਾਬ ਦੀਆਂ ਸਨ। ਤਾਂ ਉਹਨਾਂ 32 ਦੇ ਵਿੱਚੋਂ 22 ਜਥੇਬੰਦੀਆਂ ਨੇ ਚੋਣਾਂ ਲੜਨ ਦਾ ਐਲਾਨ ਕੀਤਾ। ਤਾਂ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਹ ਹਮੇਸ਼ਾ ਇਸ ਚੀਜ਼ ਦਾ ਵਿਰੋਧੀ ਰਿਹਾ। ਤੁਹਾਨੂੰ ਯਾਦ ਹੋਏਗਾ ਕਿ ਜਦੋਂ ਗੁਰਨਾਮ ਸਿੰਘ ਚੂੜਨੀ ਨੇ ਵੋਟਾਂ ਲੜਨ ਦਾ ਐਲਾਨ ਕੀਤਾ ਸੀ ਜਾਂ ਕੋਈ ਗੱਲ ਕੀਤੀ, ਤਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਉਸਦੀ ਨਿਖੇਧੀ ਕੀਤੀ, ਉਸਨੂੰ ਸਸਪੈਂਡ ਵੀ ਕੀਤਾ ਗਿਆ। ਸੰਯੁਕਤ ਕਿਸਾਨ ਮੋਰਚਾ ਆਪਣੀ ਇੱਕ ਉਸ ਹੋਂਦ ਨੂੰ ਸਥਾਪਿਤ ਕਰਨ ਦੇ ਚੱਕਰ ਜਾਂ ਉਸ ਹੋਂਦ ਨੂੰ ਹਮੇਸ਼ਾ ਕਾਇਮ ਰੱਖਣ ਦੇ ਸੋਚ ਆ, ਅਸੀਂ ਕਹਿ ਸਕਦੇ ਕਾਇਮ ਰੱਖਣਾ ਚਾਹੁੰਦਾ ਕਿ ਨਿਰੋਲ ਉਹ ਕਿਸਾਨ ਜਥੇਬੰਦੀ ਆ, ਉਸ ਰਾਜਨੀਤਿਕ ਪਾਰਟੀ ਜਾਂ ਰਾਜਨੀਤਿਕ ਅਦਾਰਿਆਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਪਰ ਇਸ ਦੇ ਬਾਵਜੂਦ ਇਹ ਜਿਹੜੀਆਂ 22 ਕਿਸਾਨ ਜਥੇਬੰਦੀਆਂ ਜਿਹੜੀਆਂ ਹਨ ਇਹ ਹੁਣ ਰਾਜਨੀਤਿਕ ਖੇਤਰ ਵਿੱਚ ਪ੍ਰਵੇਸ਼ ਕਰਨਾ ਚਾਹੁੰਦੀਆਂ ਨੇ, ਜਿਹਦੇ ਵਿੱਚ ਬਲਬੀਰ ਸਿੰਘ ਰਾਜੇਵਾਲ, ਰੁੰਦੂ ਸਿੰਘ ਮਾਨਸਾ, ਕੋਈ ਅਜਿਹੇ ਹੋਰ ਲੀਡਰ ਨੇ ਜਿਹੜੇ ਆਪਣੇ ਆਪ ਨੂੰ ਹਰਮੀਤ ਸਿੰਘ ਕਾਦੀਆਂ ਸਮਝ ਲਓ ਕਿ ਜਿਹੜੇ ਹੁਣ ਰਾਜਨੀਤਿਕ ਖੇਤਰ 'ਚ ਆਪਣੇ ਪਰ ਜਿਹੜੇ ਆ ਉਹ ਤੋਲਣੇ ਚਾਹੁੰਦੇ ਆ। ਤਾਂ ਕੁਦਰਤੀ ਤੌਰ 'ਤੇ ਜਦੋਂ ਇਹ ਸੰਯੁਕਤ ਕਿਸਾਨ ਮੋਰਚਾ ਬਣਿਆ ਤਾਂ ਬਹੁਤ ਲੋਕਾਂ ਵੱਲੋਂ ਇਸਦਾ ਜਾਂ ਵੱਖ ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਇਸਦੀ ਵਿਰੋਧ ਵੀ ਹੋਇਆ, ਇਸਦੀ ਆਲੋਚਨਾ ਵੀ ਕੀਤੀ ਗਈ। ਪਰ ਸੰਯੁਕਤ ਕਿਸਾਨ ਮੋਰਚੇ ਨੇ ਆਪਣੀ ਗੱਲ ਕਹੀ ਕਿ ਅਸੀਂ ਚੋਣਾਂ ਲੜਦੀਆਂ ਨੇ। ਉਹਨਾਂ ਨੂੰ ਇਹੋ ਹੀ ਇੱਕ ਅਸੀਂ ਕਹਿ ਸਕਣ ਕਿ ਵਹਿਮ ਹੈ ਕਿ ਭਰਮ ਹੈ ਕਿ ਜਿਸ ਤਰੀਕੇ ਨਾਲ ਅਸੀਂ ਦਿੱਲੀ ਦੇ ਬਾਰਡਰ ਤੇ ਜਿੱਤ ਪ੍ਰਾਪਤ ਕੀਤੀ ਹੈ, ਸ਼ਾਇਦ ਅਸੀਂ ਪੰਜਾਬ ਦੇ ਵਿੱਚ ਵੀ ਕੋਈ ਇਨਕਲਾਬ ਲਿਆ ਸਕੀਏ ਤਾਂ ਜੋ ਫਿਰ ਕਿਸਾਨਾਂ ਦੀਆਂ ਮੰਗਾਂ ਅਸੀਂ ਆਪਣੇ ਪੱਧਰ ਤੇ ਹੱਲ ਕਰ ਸਕੀਏ। ਸੰਯੁਕਤ ਸਮਾਜ ਮੋਰਚਾ ਇਹ ਸੋਚ ਕੇ ਚੋਣ ਮੈਦਾਨ ਚਲਾ ਰਿਹਾ। ਪਰ ਦੂਜੇ ਪਾਸੇ ਜਿਹੜਾ ਸੰਯੁਕਤ ਕਿਸਾਨ ਮੋਰਚੇ ਉਹਦੀ ਇਹ ਗੱਲ ਕਹੀ ਆ ਕਿ ਨਹੀਂ ਸਾਡੀ ਜਿਹੜੀ ਲੜਾਈ ਸੀ ਉਹ ਰਾਜਨੀਤੀ ਦੇ ਉਹਨਾਂ ਅਸੀਂ ਕਹਿ ਸਕਦੇ ਕਿ ਕਾਲੀ ਰਾਜਨੀਤੀ ਦੇ ਦਾਇਰਿਆਂ ਦੇ ਵਿੱਚ ਉਹਨਾਂ ਵੱਲੋਂ ਪਾਸ ਕੀਤੇ ਕਾਲੇ ਕਾਨੂੰਨਾਂ ਦੇ ਨਾਲ ਹੈਗੀ ਆ ਕਿ ਜਿਹੜੀ ਰਾਜਨੀਤੀ ਹਮੇਸ਼ਾ ਉਹਨਾਂ ਨੂੰ ਬਦਨਾਮ ਕਰਦੀ ਰਹੀ ਆ। ਤਾਂ ਅਸੀਂ ਇਸ ਭ੍ਰਿਸ਼ਟ ਤੰਤਰ ਦਾ ਜਾਂ ਭ੍ਰਿਸ਼ਟ ਸਮਾਜ ਦਾ ਹਿੱਸਾ ਜਿਹੜਾ ਨਹੀਂ ਬਣਨਾ, ਅਸੀਂ ਨਿਰੋਲ ਕਾਂਗਰਸ ਰਹਿ ਕੇ ਆਪਣੀ ਆਵਾਜ਼ ਜਿਹੜੀ ਆ ਮੰਗਾਂ ਦੀ, ਲੋਕਾਂ ਦੇ ਮੰਗਾਂ ਦੇ ਹਿੱਤਾਂ ਦੀ ਗੱਲ ਕਰਦੀ ਹਾਂ। ਤਾਂ ਇਹ ਗੱਲ ਜਿਹੜੀ ਆ ਇਸ ਗੱਲ ਨਾਲ ਜਿਹੜੀਆਂ ਇਹ 22 ਜਥੇਬੰਦੀਆਂ ਸਹਿਮਤ ਨਹੀਂ ਹੋਈਆਂ, ਤਾਂ ਇਸ ਕਾਰਨ ਸੰਯੁਕਤ ਕਿਸਾਨ ਮੋਰਚਾ ਜਿਹੜਾ ਸੀ ਪਹਿਲੇ ਦਿਨ ਤੋਂ ਹੀ ਇਸ ਗੱਲ ਦਾ ਵਿਰੋਧੀ ਰਹੇ, ਜਿਹਦੇ ਵਿੱਚ ਡਾਕਟਰ ਦਰਸ਼ਨਪਾਲ ਜਾਂ ਹੋਰ ਅਜਿਹੇ ਲੀਡਰ ਨੇ। ਤਾਂ ਉਹਨਾਂ ਨੇ ਕਲੀਅਰ ਕੱਟ ਇਹਨਾਂ ਨੂੰ ਬਰਖਾਸਤ ਕਰ ਦਿੱਤਾ ਕਿ ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ ਆ। ਤਾਂ ਇਹ ਬਰਖਾਸਤੀ ਜਿਹੜੀ ਹੈਗੀ ਆ ਸੰਯੁਕਤ ਕਿਸਾਨ ਮੋਰਚੇ ਵਿੱਚੋਂ ਸੰਯੁਕਤ ਸਮਾਜ ਮੋਰਚੇ ਦੀ, ਇਹ ਇਸ ਨੂੰ ਇੱਕ ਅਸੀਂ ਕਹਿ ਸਕਦੇ ਇੱਕ ਤਕੜਾ ਨੁਕਸਾਨ ਹੈਗਾ, ਕਿਉਂਕਿ ਬਹੁਤ ਸਾਰੀਆਂ ਕਿਸਾਨ ਜਥੇਬੰਦੀ ਜਿਹੜੇ ਬਹੁਤ ਕਿਸਾਨ ਜਿਹੜੇ ਅਜਿਹੇ ਨੇ ਕਿ ਜਿਹੜੇ ਅਜੇ ਵੀ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਮਾਫ਼ ਕਰਦਾ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਜੁੜੇ ਆ। ਤਾਂ ਉਸ ਲਈ ਹੀ ਜਿਹਦੇ ਵਿੱਚ ਜੋਗਿੰਦਰ ਸਿੰਘ ਅਗਰਾਹਾਂ ਬੜੀ ਵੱਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਦੀ, ਉਹਨੇ ਹੀ ਚੋਣਾਂ ਲੜਨ ਦਾ ਐਲਾਨ ਨਹੀਂ ਸੀ ਕੀਤਾ, ਉਹ ਵੀ ਇਹਨਾਂ ਦੇ ਖਿਲਾਫ਼ ਸੀ। ਸੋ ਕਹਿਣ ਦਾ ਭਾਵ ਆ ਕਿ ਹੁਣ ਇਹ 22 ਜਥੇਬੰਦੀਆਂ ਬਿਲਕੁਲ ਅਲੱਗ ਥਲੱਗ ਪੈ ਗਈਆਂ ਨੇ, ਸੰਯੁਕਤ ਸਮਾਜ ਮੋਰਚਾ ਅਲੱਗ ਥਲੱਗ ਪੈ ਗਿਆ। ਤਾਂ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਇਹਨਾਂ ਦੀਆਂ ਜਿਹੜੀਆਂ ਮਨ ਦੀਆਂ ਇੱਛਾਵਾਂ ਸੀ ਰਾਜਨੀਤਿਕ ਖੇਤਰ ਵਿੱਚ, ਜਿੱਦਾਂ ਬਲਬੀਰ ਸਿੰਘ ਰਾਜੇਵਾਲ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਰੂਪ 'ਚ ਵੇਖਣਾ ਚਾਹੁੰਦਾ, ਤਾਂ ਉਹਨਾਂ ਦੇ ਮਨ ਦੀਆਂ ਜਿਹੜੀਆਂ ਉਹ ਦੱਬੀਆਂ ਖਾਹਿਸ਼ਾਂ ਉਹ ਸਾਹਮਣੇ ਆ ਗਈਆਂ, ਜਿਸ ਕਰਕੇ ਉਹ ਵੱਖ ਵੱਖ ਰਾਜਨੀਤਿਕ ਪਾਰਟੀਆਂ ਦੇ ਨਿਸ਼ਾਨੇ 'ਤੇ ਵੀ ਨੇ। ਸੋ ਇਹ ਜਿਹੜਾ ਹੈ ਹੁਣ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੰਯੁਕਤ ਸਮਾਜ ਮੋਰਚੇ ਨੂੰ ਬਰਖਾਸਤ ਕਰਨਾ ਇੱਕ ਬਹੁਤ ਵੱਡੀ ਘਟਨਾ ਹੈਗੀ ਆ, ਜਿਸ ਦਾ ਖਮਿਆਜ਼ਾ ਜਿਹੜਾ ਇਹਨਾਂ ਨਵੇਂ ਨਵੇਂ ਬਣੇ ਰਾਜਨੀਤਿਕ ਨੇਤਾਵਾਂ, ਜਿਹੜੇ ਕਿਸਾਨਾਂ ਤੋਂ ਰਾਜਨੀਤਿਕ ਨੇਤਾ ਬਣੇ ਨੇ,
इन्हों इन्हों का खमेजा जरा इन चोणों के भुगतना पै सकता है। ये एक जबरदस्त नुकसान आ जी एक ढा जी जरूर संयुक्त समाज मोर्चे लगी हैगी जी। जिस तरह संयुक्त किसान मोर्चे के वलों जो ऐलान किया गया कि वह संघर्ष लड़ना चाहते ने किसानों दी मंगा लई अपन हकी मंगा लई मजदूरों दी मंगा लई, पर दूजे पासे संयुक्त समाज मोर्चा जिहड़ा वह चोणां लड़न जा रहा है तो अहम भूमिका जिहड़ी रह सकती है चोणां दे विच ते किस तरह की भूमिका रहेगी ये तो हालांकि आने वाला समा ही तय करेगा। प्रोफेसर साहब तुसीं प्रोग्राम च शामिल होए तुहाडा बहुत बहुत धन्यवाद। बहुत बहुत शुक्रिया जी। तो यह सन साढ़े नाल प्रोफेसर मनजीत सिंह अणखी जिन्होंने हुण तक दीआं मुख खबरां दे उत्ते अपने विचार रखे। आने वाले दिनों दे विच किस तरह के राजनीतिक समीकरण रहणगे, कांग्रेस पार्टी दे विच किस तरह दीआं हलचलां हो सकदीआं ने, जां संयुक्त किसान मोर्चा संयुक्त समाज मोर्चा की किस तरह की भूमिका रह सकती आने वाले दिनों दे विच, तमाम खबरां नूं लै के मुद्दिआं नूं लै के अपने विचार रखे। तो विनिंग प्रोग्राम दे इस प्रोग्राम दे विच फिलहाल इन्ना ही, मैनूं दिओ इजाजत, धन्नवाद।